ਵਾਹਿਗੁਰੂ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਰੂ ਗੱਦੀ ਬਨਵਾਸ ਸਤਿਗੁਰੂ ਰਵਿਦਾਸ ਜੀਓ ਮਹਾਰਾਜ ਹਰ ਸੋ ਹੀਰਾ ਛੱਡ ਕੇ ਕਰਹਿ ਆਨ ਕੀਆ ਸਭ ਤੇ ਨਰ ਦੋਜਕ ਜਾਹੇਂਗੇ ਸਤ ਪਾਖੈ ਰਵਦਾਸ ਤੁਮ ਚੰਦਨ ਹਮ ਰਿੰਡ ਬਾਪਰੇ ਸੰਗ ਤੁਮਾਰੇ ਵਾਸਾ ਨੀਚ ਰੁਖ ਤੈ ਉੱਚ ਭਏ ਹੈ ਗੰਧ ਸੁਗੰਧ ਨਿਵਾਸਾ ਬਾਦੋ ਸਤਸੰਗਤ ਸ਼ਰਨ ਤੁਹਾਰੀ ਹਮ ਔਗਣ ਤੁਮ ਉਪਕਾਰੀ ਸਤਿਗੁਰੂ ਜੀ ਅਸੀਂ ਤੇ ਹਰਿੰਡ ਵਰਗੇ ਹਾਂ ਤੇ ਤੁਸੀਂ ਉਪਕਾਰ ਕਰਨ ਵਾਲੇ ਹੋ ਜਲਦੀ ਬਲਦੀ ਧਰਤੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਸ ਮਾਲਕ ਦੇ ਨਾਮ ਨਾਲ ਜੋੜਨਾ ਕਰਦੇ ਹੋਏ ਅਨੇਕਾਂ ਹੀ ਸਾਧ ਸੰਗਤ ਜੀ ਰੂਹਾਂ ਨੂੰ ਨਾ ਨਿਤਾਰਿਆ। ਮੈਂ ਬੇਨਤੀ ਕਰਾਂਗਾ ਭੈਣਾਂ ਨੂੰ ਜਰਾ ਇਕੱਠੇ ਜੀ ਹੋ ਕੇ ਬਹਿ ਜੀ, ਏਦਾਂ ਸਹੀ ਜਾ ਨਹੀਂ ਲੱਗਦਾ। ਭਾਈਆਂ ਨੂੰ ਵੀ ਬੇਨਤੀ ਅੱਗੇ ਅੱਗੇ ਆ ਜਾਓ ਜਰਾ। ਮੈਂ ਕਿਹਾ ਸੀ ਮੈਂ ਲੰਗਰ ਹੁਣ ਬੰਦ ਕਰ ਦਿਓ ਤੇ ਕਿਰਪਾ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਉਹ ਪਿੱਛੇ ਬੈਠੀਆਂ, ਕੋਈ ਇੰਨੀ ਗਰਮੀ ਨਹੀਂ ਹੈ ਭੈਣੋ, ਆ ਜਾਓ ਇੱਧਰ ਨੂੰ ਆ ਜਾਓ। ਪਰਿਵਾਰ ਜੀ ਬੈਠੀ ਦਾ ਹੁੰਦਾ ਆਪਣੇ, ਏਦਾਂ ਠੀਕ ਨਹੀਂ ਲੱਗਦਾ ਜਰਾ, ਕਿਉਂਕਿ ਅਸੀਂ ਤੇ ਤੁਸੀਂ ਰਲ ਕੇ ਮਹਾਰਾਜ ਦਾ ਜਸ ਗਾਵਾਂਗੇ। ਕਿਉਂਕਿ ਸੰਗਤ ਹੈ ਸਾਧ ਸੰਗਤ ਜੀ, ਮਹਾਰਾਜ ਜੀ ਨੇ ਲਿਖਿਆ ਸਾਧ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮੱਖੀਆਂ, ਜਿਵੇਂ ਇਕੱਠੀਆਂ ਰਹਿੰਦੀਆਂ ਨਾ ਉਦਾਂ ਹੀ ਰਹੀਏ ਆਪਾਂ। ਤੇ ਫਿਰ ਵੇਖੋ ਕਿੰਨਾ ਪਿਆਰ ਸਤ ਸੰਗਤ ਜੀ ਆਪ ਜੀ ਨੂੰ ਸੰਗਤ ਚੋਂ ਪ੍ਰਾਪਤ ਹੁੰਦਾ। ਇਸੇ ਕਰਕੇ ਆਓ ਸਭ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਨਾ ਇਕਾਗਰ ਹੋ ਕੇ ਬੈਠੀਏ, ਪਤਾ ਲੱਗੇ ਵੀ ਸੰਗਤ ਚ ਆਏ। ਜੇ ਇੱਦਾਂ ਸਿਰ ਜਾ ਸੱਟ ਕੇ ਬੈਠੇ ਰਹੇ ਫਿਰ ਤੇ ਕੋਈ ਫਾਇਦਾ ਨਹੀਂ। ਐ ਇਕਾਗਰ ਹੋ ਕੇ ਨਾ ਆਪਣੇ ਆਪ ਨੂੰ ਐ ਪ੍ਰਭ ਕੀ ਉਸਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਇਕਾਗਰ ਹੋ ਕੇ ਬੈਠੀਏ ਜਰਾ। ਜੇ ਕਲ ਕਬੀਰ ਅਰਦਾਸ ਨਾ ਹੋਤੇ ਜੇ ਕਲ ਕਬੀਰ ਅਰਦਾਸ ਨਾ ਹੋਤੇ ਲੋਕ ਵੇਦ ਮਿਲ ਕਰ ਭਗਤ ਰਸਾ ਤਲ ਦੇਤੇ। ਸੰਤ ਬੀਬਾ ਦਾਸ ਜੀ ਕਹਿੰਦੇ ਐ, ਕਹਿੰਦੇ ਜੇ ਕਿਤੇ ਸਤਿਗੁਰੂ ਰਵਿਦਾਸ ਜੀ ਸਤਿਗੁਰੂ ਕਬੀਰ ਸਾਹਿਬ ਨਾ ਹੁੰਦੇ ਨਾ ਲੋਕਾਂ ਨੇ ਤੇ ਵੇਦਾਂ ਨੇ ਮਿਲ ਕੇ ਧਰਤੀ ਨੂੰ ਭਗਤੀ ਨੂੰ ਧਰਤੀ ਦੇ ਥੱਲੇ ਦਫ਼ਨ ਕਰ ਦੇਣਾ ਸੀ। ਭਗਤੀ ਲਹਿਰ ਕਦੇ ਨਹੀਂ ਸੀ ਚੱਲਦੀ,
ਭਗਤੀ ਦੀ ਲਹਿਰ ਨੂੰ ਚਲਾਉਣ ਵਾਲੇ ਕੌਣ ਹੈ? ਜੇ ਕੱਲ ਕਬੀਰ ਅਰਦਾਸ ਨਾ ਹੋਤੇ, ਜੇ ਕਿਤੇ ਸਤਿਗੁਰੂ ਕਬੀਰ ਸਾਹਿਬ ਜੀ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨਾ ਹੁੰਦੇ ਨਾ, ਤੇ ਲੋਕਾਂ ਨੇ ਸਾਧ ਸੰਗਤ ਜੀ ਨਫ਼ਰਤ ਦੀ ਅੱਗ ਵਿੱਚ ਹੀ ਬਲੀ ਜਾਣਾ ਸੀ। ਤੇ ਉਹਨਾਂ ਨੇ ਆ ਕੇ ਇਸ ਮਾਨਵਤਾ ਨੂੰ ਇਹ ਸੰਦੇਸ਼ ਦਿੱਤਾ, ਇੱਕ ਪਿਤਾ ਇੱਕ ਸਕੇ ਹਮ ਬਾਰ, ਇੱਕੋ ਹੀ ਪਿਤਾ ਹੈ ਭਾਈ ਜਗਤ ਦਾ ਸਾਰਾ, ਉਹ ਮਾਲਕ ਹੈ, ਉਹ ਪਰਮਾਤਮਾ ਹੈ। ਤੇ ਉਸ ਵਿਚਾਰ ਨਾਲ ਜੋੜਿਆ ਉਹਨਾਂ, ਇਸੇ ਕਰਕੇ ਪਿਆਰਿਓ ਲਿਖਿਆ ਵੀ ਗਿਆ ਕਹਿੰਦੇ 1433 ਸਕੀ ਮਾਗ ਸੁਦੀ ਪੰਦਰਾਸ, ਦੁਖੀਓ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ। ਆਓ ਕੁਛ ਸਮੇਂ ਗੁਰਬਾਣੀ ਕੀਰਤਨ ਕਰਦੇ। ਜਿੰਨੀ ਵੀ ਸੰਗਤ ਇੱਧਰ ਉੱਧਰ ਘੁੰਮ ਰਹੀ ਹੈ, ਸਾਰਿਆਂ ਨੂੰ ਹੀ ਬੇਨਤੀ ਹੈ ਜਰਾ ਪੰਡਾਲ ਵਿੱਚ ਆ ਜਾਓ। ਕਹਿੰਦੇ ਦੁਖੀਆਂ ਦੇ ਕਲਿਆਣ ਵਾਸਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੰਸਾਰ ਤੇ ਆਏ, ਤੇ ਪੰਚਮ ਪਾਤਸ਼ਾਹ ਜੀ ਨੇ ਵੀ ਕਿਰਪਾ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਜ ਕੀਤਾ, ਭਲੋ ਕਬੀਰ ਜਨ ਦਾਸਨ ਦਾਸ ਕੋ ਉੱਤਮ ਸੈਨ ਜਨ ਨਾਈ, ਊਂਚ ਤੇ ਊਂਚ ਨਾਮ ਦੇ ਉਸ ਸਮਦਰਸੀ ਰਵਿਦਾਸ ਠਾਕਰ ਵਨ ਆਈ। ਉਹ ਦੁਨੀਆਂ ਦੇ ਲੋਕੋ, ਗੁਰੂ ਰਵਿਦਾਸ ਮਹਾਰਾਜ ਜੀ ਠਾਕਰ ਬਣ ਕੇ ਆਏ ਆ, ਤੁਮ ਠਾਕਰ ਤੁਮ ਪੈ ਅਰਦਾਸ, ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਪੰਚਮ ਪਾਤਸ਼ਾਹ ਜੀ ਨੇ ਲਿਖਿਆ ਦੁਨੀਆਂ ਦੇ ਲੋਕੋ, ਗੁਰੂ ਰਵਿਦਾਸ ਮਹਾਰਾਜ ਜੀ ਠਾਕਰ ਬਣ ਕੇ ਆਏ। ਤੇ ਪਿਆਰਿਓ ਇਹ ਦੋਹਾ ਜਿਹੜਾ ਆਪਾਂ ਪੜ੍ਹਦੇ ਆ ਨਾ 1433 ਸਕੀ ਮਾਘ ਸੁਦੀ ਪੰਦਰਾਸ, ਦੁਖੀਓਂ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ, ਦੁਖੀਆਂ ਦਾ ਕਲਿਆਣ ਕਰਨ ਵਾਸਤੇ ਪ੍ਰਗਟ ਹੋਏ ਸਤਿਗੁਰੂ ਰਵਿਦਾਸ ਜੀ ਮਹਾਰਾਜ। ਇਹ ਕਿੰਨਾ ਨੇ ਲਿਖਿਆ? ਸਤਿਕਾਰਯੋਗ ਬਾਬਾ ਕਰਮਚੰਦ ਜੀ, ਜਿਹੜੇ 152 ਕਵੀ ਜਿਹੜੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਚ ਹੁੰਦੇ ਸੀ ਨਾ, ਉਹਨਾਂ ਕਵੀਆਂ ਚੋਂ ਇੱਕ ਕਵੀ, ਉਹਨਾਂ ਨੇ ਲਿਖਿਆ ਕਹਿੰਦੇ ਦੁਖੀਓ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ, ਦੁਖੀਆਂ ਦਾ ਕਲਿਆਣ ਕਰਨ ਵਾਸਤੇ ਆਏ। ਤੇ ਪਿਆਰਿਓ ਜਿਵੇਂ ਹੁਣ ਪਿੱਛੇ ਕਰੋਨਾ ਚੱਲਿਆ ਤੇ ਮੈਡੀਸਨ ਵੀ ਬਣੀ ਹੁੰਦੀ, ਫਿਰ ਬਣੀ ਨਹੀਂ, ਫਿਰ ਜਦੋਂ ਕਹਿੰਦੇ ਜਦੋਂ ਜ਼ਾਲਮ ਨੇ ਬੜਾ ਸਤਾਇਆ ਸੀ, ਹਰ ਪੱਖ ਤੋਂ ਖੂੰਜੇ ਲਾਇਆ ਸੀ, ਸੀ ਹਾਲ ਬੁਰਾ ਫਰਿਆਦੀ ਦਾ, ਉਦੋਂ ਕਾਂਛੀ ਵਾਲੇ ਬਾਬੇ ਨੇ ਸਾਡਾ ਬੰਨਿਆ ਮੁੱਢ ਆਜ਼ਾਦੀ ਦਾ। ਜਦੋਂ ਕੋਈ ਬੰਦੇ ਨੂੰ ਬੰਦਾ ਨਹੀਂ ਸੀ ਸਮਝਦਾ, ਜਦੋਂ ਲੋਕ ਇੱਕ ਦੂਜੇ ਤੋਂ ਨਫ਼ਰਤ ਕਰਦੇ ਸੀ, ਮਹਾਰਾਜ ਜੀ ਕਹਿੰਦੇ ਨਫ਼ਰਤ ਨੇ ਕੁਝ ਨਹੀਂ ਦੇਣਾ, ਪਿਆਰ 'ਚ ਬਹੁਤ ਕੁਛ ਹੈ। ਗੱਜ ਕੇ ਆਖੋ ਜੈ ਗੁਰੂ ਦੇਵ, ਗੁਰੂ ਦੇਵ। ਆਵਾਜ਼ ਤੁਹਾਡੀ ਵੀ ਆਉਣੀ ਚਾਹੀਦੀ, ਮੇਰੀ ਆਵਾਜ਼ ਆਉਂਦੀ ਹੈ ਨਾ ਤੁਹਾਡੇ ਤੱਕ, ਜਾਂਦੀ ਹੈ ਨਾ, ਫਿਰ ਤੁਹਾਨੂੰ ਵੀ ਮਨ ਵਿੱਚ ਚਾਹ ਹੋਣਾ ਚਾਹੀਦਾ ਵੀ ਮਾਰੇ ਗੁਰਪੁਰਬ ਮਨਾ ਰਹੇ ਆ। ਆ ਮੈਂ ਇੱਕ ਜਰਾ ਸੈੱਟ ਕਰਦੇ, ਥੋੜਾ ਕੱਟ ਲਾਉਂਦਾ ਵਿੱਚ। ਆਓ ਕੁਝ ਸਮੇਂ ਗੁਰਬਾਣੀ ਕੀਰਤਨ ਕਰੀਏ ਪਿਆਰਿਓ। 1433 ਸਕੀ ਮਾਘ ਸੁਦੀ ਪੰਦਰਾਸ, ਦੁਖੀਓ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ।
ਲੋ ਆਓ ਸਾਰੇ ਬੋਲੀਏ ਜਗ ਦੇ ਜੀ ਤਾਰਨ ਨੂੰ ਜਗ ਦੇ ਜੀ ਤਾਰਨ ਨੂੰ ਕੱਲ ਸਾਂਦਾ ਲਾਲ ਆ ਗਿਆ ਜਗ ਦੇ ਜੀ ਤਾਰਨ ਨੂੰ ਕੱਲ ਸਾਂਦਾ ਲਾਲ ਆ ਗਿਆ ਜਗਦੇ ਜੀ ਤਾਰਨ ਨੂੰ ਕਲਸਾਂ ਦਾ ਲਾਲ ਆ ਗਿਆ ਜਗਦੇ ਜੀ ਤਾਰਨ ਨੂੰ ਕਲਸਾਂ ਦਾ ਲਾਲ ਆ ਗਿਆ ਜਗਦੇ ਜੀ ਤਾਰਨ ਨੂੰ ਕਲਸਾਂ ਦਾ ਲਾਲ ਆ ਗਿਆ ਜਗਦੇ ਜੀ ਤਾਰਨ ਨੂੰ ਕਲਸਾਂ ਦਾ ਲਾਲ ਆ ਗਿਆ ਸਤਿਗੁਰੂ ਰਵਿਦਾਸ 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 ਆ ਗਿਆ ਜਗ ਦੇ ਜੀ ਤਾਰਨ ਨੂੰ ਸਤਿਗੁਰੂ ਰਵਿਦਾਸ ਆ ਗਿਆ ਜਗ ਦੇ ਜੀ ਤਾਰਨ ਨੂੰ ਸਤਿਗੁਰ ਰਵਿਦਾਸ ਆ ਗਿਆ ਜਗ ਦੇ ਜੀ ਤਾਰਨ ਨੂੰ ਸਤਿਗੁਰ ਰਵਿਦਾਸ ਆ ਗਿਆ ਜਗ ਦੇ ਜੀ ਤਾਰਨ ਨੂੰ ਸਤਿਗੁਰ ਰਵਿਦਾਸ ਆ ਗਿਆ ਬੋਲੋ ਸਾਰੇ ਨਾਲ ਨਾਲ ਸਾਰੇ ਬੋਲੋ ਜਗ ਦੇ ਜੀ ਤਾਰਨ ਨੂੰ ਕਲਸਾਂ ਦਾ ਲਾਲ ਆ ਗਿਆ ਜਗ ਦੇ ਵਾਹ ਬਾਈ ਵਾਹ ਇੱਥੋਂ ਪਤਾ ਲੱਗਦਾ ਸੰਗਤ ਦੇ ਮਨ ਵਿੱਚ ਚਾਅ ਬੜਾ ਗੱਜ ਕੇ ਥੋੜਾ ਹੋਰ ਲਾਈਏ ਜ਼ੋਰ ਬੜਾ ਜਾ ਜਗ ਦੇ ਜੀ ਤਾਰਨ ਨੂੰ ਕਲਸਾਂ ਦਾ ਲਾਲ ਆ ਗਿਆ ਜਗ ਦੇ ਜੀ ਸਤਿਗੁਰੂ ਰਵਿਦਾਸ ਆ ਗਿਆ ਕਲਸਾਂ ਦਾ ਲਾਲ ਆ ਗਿਆ ਸਤਿਗੁਰੂ ਰਵਿਦਾਸ ਆ ਗਿਆ ਸਤਿਗੁਰੂ ਰਵਿਦਾਸ ਆ ਗਿਆ ਸਤਿਗੁਰੂ ਰਵਿਦਾਸ ਆ ਗਿਆ ਸਤਿਗੁਰੂ ਰਵਿਦਾਸ ਆ ਗਿਆ ਸਤਿਗੁਰੂ ਰਵਿ ਸਤਿਗੁਰੂ ਰਵਿਦਾਸ ਆ ਗਿਆ ਕਲਸਾਂ ਦਾ ਲਾਲ ਆ ਗਿਆ ਜਗ ਦੇ ਜੀ ਤਾਰਨ ਨੂੰ ਕਲਸਾਂ ਦਾ ਲਾਲ ਆ ਗਿਆ ਜਗ ਦੇ ਜੀ ਤਾਰਨ ਨੂੰ ਕਲਸਾਂ ਦਾ ਲਾਲ ਆ ਗਿਆ ਕਲ ਕਬੀਰ ਦਾਸ ਨਾ ਹੁੰਦੇ ਜੇ ਕਲ ਕਬੀਰ ਦਾਸ ਨਾ ਹੁੰਦੇ
ਲੋਕ ਵੇਚ ਮਿਲ ਕਰ ਭਗਤ ਰਸਾ ਤਲ ਦੇਤੇ ਭਲੋ ਕਬੀਰ ਜਨ ਦਾਸਨ ਦਾਸ ਕੋ ਉੱਤਮ ਸੈਨ ਜਨ ਨਾਈ ਊਚ ਤੇ ਊਚ ਨਾਮ ਦਿਓ ਸਭ ਨਰਸੀ ਰਵਿਦਾਸ ਠਾਕਰ ਵਡਿਆਈ ਸਤਿਗੁਰ ਬਣ ਕੇ ਠਾਕਰ ਜੀ ਦੁਨੀਆ ਨੂੰ ਤਾਰਨ ਆਏ ਸਤਿਗੁਰ ਬਣ ਕੇ ਠਾਕਰ ਜੀ ਦੁਨੀਆ ਨੂੰ ਤਾਰਨ ਆਏ ਬਣ ਕੇ ਠਾਕੁਰ ਜੀ ਦੁਨੀਆ ਨੂੰ ਤਾਰਨ ਆਏ ਸਤਿਗੁਰ ਬਣ ਕੇ ਠਾਕੁਰ ਜੀ ਦੁਨੀਆ ਨੂੰ ਤਾਰਨ ਆਏ ਸਤਿਗੁਰ ਬਣ ਕੇ ਠਾਕਰ ਜੀ ਬਣ ਕੇ ਠਾਕਰ ਜੀ ਦੁਨੀਆ ਨੂੰ ਤਾਰਨ ਆਏ ਬਣ ਕੇ ਠਾਕੁਰ ਜੀ ਦੁਨੀਆ ਨੂੰ ਤਾਰਨ ਆਏ ਸਤਿਗੁਰ ਬਣ ਕੇ ਠਾਕੁਰ ਜੀ ਦੁਨੀਆ ਨੂੰ ਤਾਰਨ ਆਏ ਬੋਲੋ ਬੋਲੋ ਨਾਲ ਨਾਲ ਸਾਰੇ ਬੋਲੋ ਸਤਿਗੁਰ ਬਣ ਕੇ ਠਾਕਰ ਜੀ ਕੌਣ ਲਿਖਦੇ ਆ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਰਵਿਦਾਸ ਠਾਕਰ ਬਣੇ ਆਈ ਸਾਰੇ ਬੋਲੋ ਕਹਿੰਦੇ ਰੱਬ ਦਾ ਰੂਪ ਲੈ ਕੇ ਉਹ ਆਏ ਔਰ ਦੁਨੀਆ ਨੂੰ ਤਾਰਿਆ ਗੱਜ ਕੇ ਆਖੋ ਜੈ ਗੁਰੂ ਦੇਵ ਧੰਨ ਗੁਰੂ ਦੇਵ ਜਿਨ੍ਹਾਂ ਜਿਨ੍ਹਾਂ ਨੂੰ ਮਾਣ ਹੈ ਆਪਣੇ ਗੁਰੂ ਤੇ ਹੱਥ ਉੱਪਰ ਨੂੰ ਕਰੋ ਜਰਾ ਇਹ ਭਾਈ ਸਾਹਿਬ ਹੁਣ ਮਾੜਾ ਜਿਹਾ ਸੈੱਟ ਕਰਦੇ ਬਈ ਕੱਟ ਬਹੁਤ ਮਾਰ ਰਿਹਾ ਹੈ ਸਹੀ ਚੱਲ ਰਿਹਾ ਸੀ ਸਾਡੇ ਵਾਰੀ ਪਤਾ ਨੀ ਕੀ ਕਰਤਾ ਬੋਲੋ ਬਈ ਸਾਰੇ ਸਤਿਗੁਰ ਬਣ ਕੇ ਠਾਕਰ ਜੀ ਦੁਨੀਆ ਨੂੰ ਤਾਰਨ ਆਏ ਸਤਿਗੁਰ ਬਣ ਕੇ ਸਤਿਗੁਰ ਬਣ ਕੇ ਠਾਕਰ ਜੀ ਦੁਨੀਆ ਨੂੰ ਤਾਰਨ ਆਏ ਦੁਨੀਆ ਨੂੰ ਤਾਰਨ ਆਏ ਦੁਨੀਆ ਨੂੰ ਤਾਰਨ ਆਏ ਨੂੰ ਤਾਰਨ ਆਏ ਦੁਨੀਆ ਨੂੰ ਤਾਰਨ ਆਏ ਦੁਨੀਆ ਨੂੰ ਤਾਰਨ ਆਏ ਸੰਗਤਾਂ ਨੂੰ ਤਾਰਨ ਆਏ ਦੁਨੀਆ ਨੂੰ ਤਾਰਨ ਆਏ ਸੰਗਤਾਂ ਨੂੰ ਤਾਰਨ ਆਏ ਸੱਚੇ ਪਾਤਸ਼ਾਹ ਤੁਸੀਂ ਦੁਨੀਆ ਨੂੰ ਤਾਰ ਦਿੱਤਾ ਸਾਡੀ ਵੀ ਕਿਤੇ ਅਰਜੀ ਕਬੂਲ ਹੋ ਜਾਏ ਅਸੀਂ ਵੀ ਤਰਜੀ ਹੈ ਹਮਸਰ ਦੀਨ ਦਿਆਲ ਨਾ ਤੁਮਸਰ ਰਬ ਪਤੀਓ ਲਿਖਿਆ ਕੀ ਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀ ਜੈ ਹੋ ਬਲ ਬਲ ਜਾਉ ਰਮਈਆ ਕਾਰਨੈ ਕਾਰਨ ਕਵਨ ਬੋਲ ਬਹੁਤ ਜਨਮ ਬਿਛਰੇ ਥੇ ਮਾਦੋ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਇਓ ਜੀ ਇਹ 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 ਜਨਮ
ਜਨਮ ਤੁਮਾਰੇ ਲਿਖੇ, ਲੇਖੇ ਵਿੱਚ ਲਾਇਓ ਜੀ ਇਹ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾਇਓ ਜੀ ਇਹ ਜਨਮ ਤੁਮਾਰੇ ਲੇਖੇ, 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 ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਬੋਲੋ ਬੋਲੋ ਸਾਰੇ ਲੇਖੇ ਵਿੱਚ ਲਾਇਓ ਜੀ ਇਹ ਜਨਮ, ਲੇਖੇ ਵਿੱਚ ਲਾਇਓ ਜੀ ਇਹ ਜਨਮ, ਸਾਨੂੰ ਮੀਰਾਂ ਵਾਲੀ ਲਗਨ ਲਗਾ ਦੇ, ਤੇਰਾ ਕਿਹੜਾ ਮੁੱਲ ਲੱਗਦਾ ਸਾਨੂੰ ਮੀਰਾਂ ਵਾਲੀ ਲਗਨ, ਅੱਜ ਕੇ ਕਰੀਏ ਬੇਨਤੀ ਮਹਾਰਾਜ ਜੀ ਅੱਗੇ ਬੋਲੋ, ਸਾਨੂੰ ਮੀਰਾਂ ਵਾਲੀ ਲਗਨ ਤੇਰਾ ਕਿਹੜਾ ਮੁੱਲ ਲੱਗਦਾ, ਮਹਾਰਾਜ ਕਰ ਦਿਓ ਕਿਰਪਾ ਸਾਡੇ ਤੇ, ਸਾਨੂੰ ਵੀ ਆਪਣੇ ਚਰਨਾਂ ਨਾਲ ਜੋੜ ਲਿਓ, ਸਾਨੂੰ ਮੀਰਾਂ ਵਾਲੀ ਲਗਨ ਤੇਰਾ ਕਿਹੜਾ ਲੱਗਦਾ, ਤੇਰਾ ਕਿਹੜਾ ਜੀ ਮੁੱਲ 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 ਲੱਗਦਾ, ਸਾਨੂੰ ਮੀਰਾਂ ਵਾਲੀ ਲਗਨ ਵਾਲੀ ਲਗਨ ਲਗਾ ਦੇ, ਤੇਰਾ ਕਿਹੜਾ ਮੁੱਲ ਲੱਗਦਾ, ਸਾਨੂੰ ਮੀਰਾਂ ਵਾਲੀ ਲਗਨ ਲਗਾ ਦੇ, ਤੇਰਾ ਕਿਹੜਾ ਮੁੱਲ ਲੱਗਦਾ, ਵਿਸਰੀ ਨਾ ਵਿਸਾਰੀ ਜੀ, ਵਿਸਰੀ ਨਾ ਵਿਸਾਰੀ ਜੇ, ਵਿਸਰੀ ਨਾ ਵਿਸਾਰੀ ਜੀ, ਵਿਸਰੀ ਨਾ ਵਿਸਾਰਿਓ ਜੀ, ਵਿਸਰੀ ਨਾ ਵਿਸਾਰੀ ਜੀ, ਸਾਰੇ ਬੋਲੋ ਨਾਲ ਨਾਲ, ਮੋਹੇ ਨਾ ਵਿਸਾਰੋ ਮੈਂ ਜਨ ਤੇਰਾ, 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 ਲੇਖੇ ਵਿੱਚ ਲਾਇਓ ਲਾਇਓ ਜੀ ਇਹ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾਇਓ ਜੀ ਇਹ ਜਨਮ ਤੁਮਾਰੇ ਲੇਖੇ, ਦਾਤਾ ਜਨਮ ਜਨਮਾਂ ਦੇ ਵਿਛੜੇ ਕਿਰਪਾ ਕਰਕੇ ਬਖਸ਼ ਲਿਓ, ਦਾਤਾ ਜਨਮ ਜਨਮਾਂ ਦੇ ਵਿਛੜੇ ਕਿਰਪਾ ਕਰਕੇ ਬਖਸ਼ ਲਿਓ, ਦਾਤਾ ਜਨਮ ਕਿਰਪਾ ਕਰਕੇ ਬਖਸ਼ਿਓ, ਬੋਲੋ ਬੋਲੋ ਨਾਲ ਨਾਲ ਸਾਰੀ ਸੰਗਤ ਕਰੋ ਕਿਰਪਾ, ਦਾਤਾ ਬਹੁਤੇ ਜਨਮਾਂ ਦੇ ਕਿਰਪਾ ਕਰਕੇ ਬਖਸ਼ ਜੀ ਲਿਓ,
ਕਿਰਪਾ ਕਰਕੇ ਬਖਸ਼ੀ ਲਿਓ, ਕਿਰਪਾ ਕਰਕੇ ਜੀ ਬਖਸ਼ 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 ਲਿਓ। ਬਹੁਤ ਜਨਮ ਵਿਛੜੇ ਤੇ ਬਾਦੋ ਜਨਮ ਤੁਮਾਰੇ ਲੇਖੇ, ਰਵਦਾਸ ਆਸ ਲਗਦੀ ਉਹ ਜਿਵੇਂ ਦਰਸ਼ਨ ਦੇਖੇ,